ਹੇ ਗਾਈਸ, ਵੈਲਕਮ ਬੈਕ ਟੂ ਆਰ ਚੈਨਲ। ਕੀ ਹਾਲ ਚਾਲ ਨੇ ਸਾਰਿਆਂ ਦੇ? ਹੋਪ ਯੂ ਆਰ ਡੂਇੰਗ ਵੈਲ। ਜੋਸ਼ਨ ਭਾਈ ਦੀ EP ਆਈ ਹੋਈ ਹੈ ਤੇ ਮੈਂ ਸਾਰਿਆਂ ਨੂੰ ਇਹੀ ਕਹਿ ਰਿਹਾ ਕਿ ਜਾ ਕੇ ਸਟ੍ਰੀਮਿੰਗ ਪਲੇਟਫਾਰਮਸ ਤੇ ਪਿਆਰ ਦਿਓ, ਸੁਣੋ। ਜਾਣੇ ਜਾਣਾ ਤਾਂ ਬਿਲਕੁਲ ਵੀ ਸਕਿਪ ਨਾ ਕਰਿਓ। ਉਹ ਗਾਣਾ ਉਹ ਛੱਡਣ ਵਾਲਾ ਹੈ ਹੀ ਨਹੀਂ, ਠੀਕ ਆ? ਉਹ ਗਾਣਾ ਘੈਂਟ ਆ ਤੇ ਆਈ ਐਮ ਡਨ ਸੁਣਦੇ ਆ। ਪ੍ਰੋਡ ਬਾਈ VD ਬੀਟਸ ਐਂਡ KJ, ਮਿਕਸ ਮਾਸਟਰ ਕੀਤਾ ਹੋਇਆ। ਚੈੱਕ ਕਰਦੇ ਆ ਵੀ ਠੀਕ ਆ। ਜਾਣੇ ਜਾਣਾ ਤਾਂ ਭੁੱਲਿਓ ਨਾ, ਠੀਕ ਆ? ਭੁੱਲ ਕੇ ਵੀ ਨਾ ਭੁੱਲਿਓ, ਉਹ ਚੀਜ਼ ਬਹੁਤ ਖਤਰਨਾਕ ਆ ਤੇ ਮਜ਼ਾ ਆ ਰਿਹਾ ਸੁਣਨ 'ਚ। ਆਜੋ ਚੈੱਕ ਕਰਦੇ ਆ। ਆਈ ਐਮ ਡਨ, ਆਈ ਐਮ ਡਨ, ਓਕੇ, ਹੇਅਰ ਯੂ ਗੋ। ਮੈਂ ਕਦੇ ਹੁਣ ਪਿਆਰ ਨੀ ਕਰਨਾ, ਮਨ ਉੱਠ ਗਿਆ ਤੇਰਾ ਇੰਤਜ਼ਾਰ ਨੀ ਕਰਨਾ, ਤੜਾਈ ਬੈਠਾ ਦਿਲ ਹੁਣ ਕਿੰਨਿਆਂ ਲੋਕਾਂ ਤੋਂ ਚੱਲ ਫੇਰ ਟੁੱਟ ਗਿਆ, ਇਤਰਾਜ਼ ਕੀ ਕਰਨਾ। ਆਮ ਡਨ, ਮੈਂ ਕਦੇ ਹੁਣ ਪਿਆਰ ਨੀ ਕਰਨਾ, ਮਨ ਉੱਠ ਗਿਆ ਤੇਰਾ ਇੰਤਜ਼ਾਰ ਨੀ ਕਰਨਾ, ਤੜਾਈ ਬੈਠਾ ਦਿਲ ਹੁਣ ਕਿੰਨਿਆਂ ਲੋਕਾਂ ਤੋਂ ਚੱਲ ਫੇਰ ਟੁੱਟ। ਇਹ ਬੰਦੇ ਨੇ ਰਲਾਉਣਾ ਵੀ ਹੈ, ਹੀਲ ਵੀ ਕਰਨਾ ਯਾਰ ਭਾਜੀ। ਇਹ ਇਹ ਇੱਕ ਪਾਸੇ ਹੋਇਓ ਯਾਰ, ਇਦਾਂ ਨਾ ਕਰੋ ਮੈਨੂੰ ਰਲਾ ਕੇ ਫਿਰ ਮਤਲਬ ਐਟੀਟਿਊਡ ਭਰ ਰਹੇ ਹੋ ਅੰਦਰ, ਠੀਕ ਆ? ਕਿ ਮਤਲਬ ਛੱਡ ਯਾਰ, ਕੋਈ ਨਹੀਂ, ਦਫਾ ਕਰ, ਹੈ ਨਾ? ਕੀ ਆ, ਠੀਕ ਆ? ਉਹ ਵੀ ਚੀਜ਼ ਆ ਰਹੀ ਆ ਅਤੇ ਇੱਕ ਪਾਸੇ ਉਹ ਵੀ ਆ ਰਹੀ ਕਿ ਮਤਲਬ ਹਾਂ ਰਲਾਉਣ ਵਾਲਾ ਸੀਨ ਬਣਿਆ ਹੋਇਆ ਪੂਰਾ, ਠੀਕ ਆ? ਜਾਣੇ ਜਾਣਾ, ਠੀਕ ਆ? ਅਤੇ ਆਹ ਤਾਂ ਕੀ ਬਾਤ ਹੈ ਯਾਰ, ਆਈ ਐਮ ਡਨ, ਮੈਂ ਕਦੇ ਹੁਣ ਪਿਆਰ ਨਹੀਂ ਕਰਨਾ, ਮਤਲਬ ਟੋਨ ਦੇਖੋ ਬੰਦੇ, ਠੀਕ ਆ? ਇਹਦੇ ਵਿੱਚ ਲੱਗ ਰਿਹਾ ਕਿ ਮੈਂ ਹੀਲ ਕਰ ਚੁੱਕਿਆ, ਠੀਕ ਆ? ਇੱਕ ਆਪਣਾ ਮੇਨਟੇਨ ਕਰ ਲਿਆ, ਠੀਕ ਆ? ਚਲੋ ਜਿੱਦਾਂ ਹੋ ਗਿਆ ਛੱਡੋ, ਪਰ ਕੋਈ ਚੱਕਰ ਨਹੀਂ, ਠੀਕ ਆ? ਬਾਕੀ ਆਪਾਂ ਲਿਰਿਕ ਸੁਣਦੇ ਆ, ਆਪਣੇ ਵੱਲੋਂ ਗੈਸ ਨਹੀਂ ਮਾਰਨਾ ਕੁਛ। ਆ ਜਾਓ ਕਰਨਾ, ਮਨ ਉੱਠ ਗਿਆ ਤੇਰਾ ਇੰਤਜ਼ਾਰ ਨਹੀਂ ਕਰਨਾ, ਤੜਾਈ ਬੈਠਾ ਦਿਲ। ਇਹ ਤਾਂ ਗੱਲ ਸੱਚ, ਜਦੋਂ ਮਨ ਉੱਠ ਜਾਂਦਾ ਉਦੋਂ ਫਿਰ ਪਿਆਰ ਪਿਓਰ ਕੁਛ ਨਹੀਂ ਰਹਿੰਦਾ ਦਿਲ 'ਚ, ਛੱਡੋ। ਕਰਨਾ, ਆਮ ਡਨ, ਮੈਂ ਕਦੇ ਹੁਣ ਪਿਆਰ ਨਹੀਂ ਕਰਨਾ, ਮਨ ਉੱਠ ਗਿਆ ਤੇਰਾ ਇੰਤਜ਼ਾਰ ਨਹੀਂ ਕਰਨਾ, ਤੜਾਈ ਬੈਠਾ ਦਿਲ ਹੁਣ ਕਿੰਨਿਆਂ ਲੋਕਾਂ ਤੋਂ ਚੱਲ ਫੇਰ ਟੁੱਟ ਗਿਆ। ਏ ਏ, ਆਮ ਸਿਕ ਆਫ ਆਲ ਦੀਸ ਬਿਚੇਸ, ਸਟਿਚੇਸ ਔਨ ਮਾਈ ਹਾਰਟ, ਆਮ ਹੀਲਿੰਗ ਗਲਿਚੇਸ ਇਨ ਮਾਈ ਲਾਈਫ ਲਾਈਕ ਗੇਮਿੰਗ, ਪਲੇਇੰਗ ਫੀਫਾ, ਬਸ ਸੁਣ ਕੇ ਨੜ ਜਾਗਾ ਰਾਤ। ਫੱਕ ਯਾਰ, ਇਹਨੂੰ ਕਹਿੰਦੇ ਫਰੈਸ਼, ਫਰੈਸ਼ ਚੀਜ਼, ਕੁਛ ਫਰੈਸ਼ ਆ ਯਾਰ। ਆ ਚੈੱਕ ਕਰੋ, ਫੇਰ ਟੁੱਟ ਗਿਆ। ਏ ਏ, I'm sick of all these bitches, stitches on my heart, I'm healing glitches in my life like yaar, I'm sick of all these bitches, stitches on my heart, I'm healing glitches in my life like gaming, playing FIFA, bas sun ke nad jaaga raatan, dikhdi nahi daylight, life meri messy, karan ki main rewrite mind, oh, mera band rhymes mere kol ji, fuck yaar. Ek enu kehnde something fresh, theek hai? ਫਲੋ ਕਿੰਨਾ ਫਰੈਸ਼ ਹੈ, ਠੀਕ ਹੈ? ਕਿੰਨਾ ਵਧੀਆ ਲੱਗ ਰਿਹਾ, ਤੁਸੀਂ ਸੁਣਿਆ ਨਹੀਂ ਹੋਣਾ ਇਹ ਫਲੋ ਬਾਈ। ਇਹ ਆ ਜੋਸ਼ਨ, ਠੀਕ ਹੈ? ਨਿਊ ਫਲੋ, ਨਿਊ ਰਾਈਮਸ, ਠੀਕ ਆ? ਇਹ ਬੰਦਾ ਇੰਟਰੋਡਿਊਸ ਕਰ ਰਿਹਾ, ਚੈੱਕ ਕਰੋ ਵੀ ਜਾ ਕੇ। ਚੇਜ਼ ਔਨ ਮਾਈ ਹਾਰਟ, ਆਮ ਹੀਲਿੰਗ ਗਲਿਚੇਸ ਇਨ ਮਾਈ ਲਾਈਫ ਲਾਈਕ ਗੇਮਿੰਗ, ਪਲੇਇੰਗ ਫੀਫਾ, ਬਸ ਸੁਣ ਕੇ ਨੜ ਜਾਗਾ ਰਾਤਾਂ, ਦਿਖਦੀ ਨਹੀਂ ਡੇਲਾਈਟ, ਲਾਈਫ ਮੇਰੀ ਮੈਸੀ, ਕਰਾਂ ਕਿਵੇਂ ਰੀਰਾਈਟ, ਮਾਈਂਡ ਮੇਰਾ ਬੰਦ, ਰਾਈਮਸ ਮੇਰੇ ਕੋਲ ਜਿਹਨੂੰ ਸੁਣ ਲਗੇ ਠੰਡ, ਅੱਖਾਂ ਮੇਰੀ ਪੰਡ, ਪੰਗ ਰੱਖੀ ਡੈਸ਼ ਤੇ ਦਿਲ ਮੇਰਾ ਨਮ, ਬਾਲ ਰੱਖੀ ਡੂਬੀ ਤੇ ਸੁਣਾਵਾਂ, ਪੰਗ ਰੱਖੀ ਡੈਸ਼ ਤੇ ਦਿਲ ਮੇਰਾ ਨਮ, ਓ ਯਾਰ ਮੇਰਾ ਕੰਮ ਤੇਰੇ ਦਿੱਤੇ ਧੋਖਿਆਂ ਦਾ ਕਰੀ ਜਾਵਾਂ ਸਮ, ਪਰੇ ਆਏ ਮਨ ਮੇਰਾ ਪਰੇ ਆਏ ਤੇਰੇ ਦਿੱਤੇ ਧੋਖਿਆਂ ਦਾ ਕਰੀ ਜਾਵਾਂ ਸਮ, ਓ ਯਾਰ ਕਿ ਡੂਬੀ ਤੇ ਸੁਣਾਵਾ ਮੇਰਾ ਕੰਮ, ਤੇਰੇ ਦਿੱਤੇ ਧੋਖਿਆਂ ਦਾ ਕਰੀ ਜਾਵਾਂ ਸਮ, ਪਰੇ ਆਏ ਮਨ ਮੇਰਾ ਪਰੇ ਆਏ ਮਨ, ਜਿਹੜਾ ਜਿਵੇਂ ਚੰਨ ਪਰ ਦਿਲ ਕਲੀ ਰਾਤ, ਅੱਖਾਂ ਵਿੱਚ ਦਿਖਦੀ ਸੀ ਕਦੇ ਬਰਬਾਦ, ਉਹੀ ਅੱਖਾਂ ਤੇਰੀਆਂ ਨੇ ਕੀਤਾ ਬਰਬਾਦ, ਹੁਣ ਅੱਖਾਂ ਮੇਰੀਆਂ ਨੂੰ ਦਿਖੇ ਬਸ ਸ਼ਰਾਬ, ਬਹੁਤ ਹੋਏ ਤੇਰੇ ਲਾਰੇ, ਚੱਲ ਹੁਣ ਬਸ ਲਿਆ ਕਦਾ ਯੂ ਟਰਨ, ਹੋ ਗਈ ਹੱਦ, ਖੂਨ ਵਿੱਚ ਜਾਮ ਮੇਰੇ ਪਿੱਛੇ ਮੇਰੇ ਲੋਕ, ਜਿਹਨੇ ਸਿਰ ਤੇ ਇਨਾਮ ਮੇਰੇ, ਜਾਵਾਂ ਕਿੱਥੇ ਭੱਜ, ਗੱਲ ਵੀ ਸੱਚ ਕੇ ਮੈਂ ਰੋ ਲੈਣਾ ਕਦੇ ਕਦੇ, ਚਾਹੇ ਮੇਰੇ ਜਜ਼ਬਾਤ ਹੁਣ ਸਾਰੇ ਮਰੇ ਪਏ, ਦਿਲ 'ਚ ਸਵਾਲ ਵੀ ਨੇ ਕਾਫੀ ਜ਼ਿਆਦਾ ਭਰੇ ਹੋਏ ਕਿਤੇ। ਮਤਲਬ ਇੱਕ ਟਾਈਮ ਇਹ ਵੀ ਆਉਂਦਾ ਆ ਜਦੋਂ ਸਾਡੇ ਜਜ਼ਬਾਤ ਜਜ਼ਬੂਤ ਸਭ ਮਰ ਜਾਂਦੇ ਆ, ਵੀ ਸਾਡੀ ਫੀਲਿੰਗ ਖਤਮ ਹੋ ਜਾਂਦੀ ਉਸ ਬੰਦੇ ਤੋਂ, ਠੀਕ ਆ?
ਜਾਂ ਫਿਰ ਸਾਡੇ ਦਿਲ ਚੋਂ ਪਿਆਰ ਮੁੱਕ ਜਾਂਦਾ, ਪਰ ਕਦੇ ਕਦੇ ਰੋਣਾ ਆ ਜਾਂਦਾ, ਠੀਕ ਹੈ, ਚਾਹੇ ਸਾਡੇ ਜਜ਼ਬਾਤ ਮਰ ਚੁੱਕੇ ਹੋਣ, ਠੀਕ ਹੈ, ਪਰ ਸਾਨੂੰ ਆਪਣੇ ਉੱਤੇ ਰੋਣਾ ਆ ਜਾਂਦਾ, ਇੱਦਾਂ ਕਹਿ ਸਕਦੇ, ਠੀਕ ਹੈ, ਮਤਲਬ ਸਾਨੂੰ ਜੋ ਫੀਲ ਹੁੰਦਾ ਉਹ ਅਗਲਾ ਬੰਦਾ ਨਹੀਂ ਫੀਲ ਕਰ ਸਕਦਾ ਯਾਰ, ਅੱਜ ਕੱਲ੍ਹ ਦਾ ਜ਼ਮਾਨਾ ਐਮਪਥੀ ਕੋਈ ਨਹੀਂ ਦਿੰਦਾ, ਠੀਕ ਹੈ, ਕਿ ਹਾਂ ਮੈਂ ਤੁਹਾਨੂੰ ਫੀਲ ਕਰ ਸਕਦਾ, ਸਾਰੇ ਸਿੰਪਥੀ ਦੇਣ ਵਾਲੇ ਆ ਬਈ, ਚੱਲ ਹੁੰਦਾ ਰਹਿੰਦਾ, ਕਿਆ ਬਣਾਇਆ ਯਾਰ, ਕਰ ਲੈਣਾ ਯਾਰ ਮੇਰੇ ਡਰੇ ਹੋਏ, ਇੰਨਾ ਕਮਜ਼ੋਰ ਮੇਰੀ ਮਾਂ ਨੇ ਬਣਾਇਆ ਨਹੀਂ, ਤੇਰੇ ਬਾਅਦ ਜ਼ਿੰਦਗੀ 'ਚ ਦੁੱਖ ਹੋ। ਇੱਕ ਲਾਈਨ ਹੋਰ ਆਈ ਜਿਹੜੀ ਗੌਰ ਕਰਨ ਵਾਲੀ ਹੈ, ਬੋਲੇ ਨਾ ਕਦੇ ਕਦੇ ਚਾਹੇ ਮੇਰੇ ਜਜ਼ਬਾਤ ਹੁਣ ਸਾਰੇ ਮਰੇ ਪਏ, ਦਿਲ 'ਚ ਸਵਾਲ ਵੀ ਨੇ ਕਾਫੀ ਜ਼ਿਆਦਾ ਭਰੇ ਹੋਏ, ਕਿਤੇ ਕੁਝ ਕਰ ਲੈਣਾ ਯਾਰ ਮੇਰੇ ਡਰੇ ਹੋਏ। ਕਹਿੰਦਾ ਦਿਲ 'ਚ ਸਵਾਲ ਮੇਰੇ ਕਾਫੀ ਹੋਏ ਹੈਗੇ ਭਰੇ ਹੋਏ, ਤੇ ਕਿਤੇ ਮੈਂ ਕੁਝ ਕਰ ਨਾ ਲਵਾਂ ਮੇਰੇ ਯਾਰ ਸਾਰੇ ਡਰੇ ਹੋਏ। ਇੰਨਾ ਕਮਜ਼ੋਰ ਮੇਰੀ ਮਾਂ ਨੇ ਬਣਾਇਆ ਨਹੀਂ, ਤੇਰੇ ਬਾਅਦ ਜ਼ਿੰਦਗੀ 'ਚ ਦੁੱਖ ਹੋਰ ਆਇਆ ਨਹੀਂ, ਹਾਏ ਕੰਮ ਹਾਏ, ਪੰਨਿਆਂ ਤੇ ਕੰਮ ਤੇਰੇ ਜਿੱਤੇ ਜੋ ਠੀਕ ਹੈ, ਮਤਲਬ ਬੰਦਾ ਇੱਕ ਪਾਸੇ ਆਪਣੀ ਕਹਾਣੀ ਸੁਣਾ ਰਿਹਾ, ਦੂਜੇ ਪਾਸੇ ਤੁਹਾਨੂੰ ਹੌਸਲਾ ਵੀ ਦੇ ਰਿਹਾ, ਯਾਰ ਛੱਡੋ ਪਰਾ, ਜੋ ਹੋ ਗਿਆ ਕੋਈ ਚੱਕਰ ਨਹੀਂ ਆ। ਨੇ ਬੋਲ ਕਦੇ ਕਿਸੇ ਨੂੰ ਸੁਣਾਇਆ ਨਹੀਂ, ਰੋਡ ਉੱਤੇ ਕੱਲਾ ਮਿਡਨਾਈਟ ਵਜੇ ਪਰਾਂ, ਤੇਰੇ ਦਿੱਤੇ ਧੋਖਿਆਂ ਦੀ ਬੁਣੀ ਜਾਵਾਂ ਮਾਲਾ, ਕਰਾਂ ਹੁਣ ਹੇਟ ਪਹਿਲਾਂ ਪਿਆਰ ਸੀਗਾ ਬੜਾ, ਸੋਚਾਂ ਨਾਲੇ ਖੜਾ ਜ਼ਿੰਦਗੀ ਤੋਂ ਕਿਉਂ ਮੈਂ ਹਾਰਾਂ, ਆਮ ਡਨ ਮੈਂ ਕਦੇ ਹੁਣ ਪਿਆਰ ਨਹੀਂ ਕਰਨਾ, ਮਨ ਉੱਠ ਗਿਆ ਤੇਰਾ ਇੰਤਜ਼ਾਰ ਨਹੀਂ ਕਰਨਾ, ਤੜਾਈ ਬੈਠਾ ਦਿਲ ਹੁਣ ਕਿੰਨਿਆਂ ਲੋਕਾਂ ਤੋਂ ਚੱਲ ਫੇਰ ਟੁੱਟ ਗਿਆ, ਇਤਰਾਜ਼ ਕੀ ਕਰਨਾ, ਆਮ ਡਨ ਮੈਂ ਕਦੇ ਹੁਣ ਪਿਆਰ ਨਹੀਂ ਕਰਨਾ, ਮਨ ਉੱਠ ਗਿਆ ਤੇਰਾ ਇੰਤਜ਼ਾਰ ਨਹੀਂ ਕਰਨਾ, ਤੜਾਈ ਬੈਠਾ ਦਿਲ ਹੁਣ ਕਿੰਨਿਆਂ ਲੋਕਾਂ ਤੋਂ ਚੱਲ ਫੇਰ ਟੁੱਟ ਗਿਆ, ਏ ਵਿਸ਼ਵਾਸ ਨਹੀਂ ਕਰਨਾ, ਇਹਨਾਂ ਸੁਣ ਲਿਆ ਝੂਠ, ਹੁਣ ਬੰਦੇ ਪੜਨੇ ਦੀ ਕਲਾ ਆ ਗਈ, ਬਖੂਬ ਹੁਣ ਚੱਲੇ ਜਿਵੇਂ ਲੂਪ ਤੁਜੀ, ਬੰਦੇ ਪੜਨੇ ਦੀ ਕਲਾ ਆ ਗਈ ਬਖੂਬ, ਜਦੋਂ ਬੰਦਾ ਸੱਟਾਂ ਖਾਂਦਾ ਨਾ ਯਾਰ, ਏਜ ਇਜ ਜਸਟ ਅ ਨੰਬਰ, ਠੀਕ ਆ, ਕਹਿ ਦਿੰਦੇ ਆ ਵੀ ਬੰਦੇ 25-25, 30-30 ਸਾਲ ਦੇ ਯਾਰ ਹੋਏ ਪਏ ਆ, ਦਿਮਾਗ ਉਹਨਾਂ 'ਚ ਧੇਲੇ ਭਰਦਾ ਨਹੀਂ ਹੁੰਦਾ, ਠੀਕ ਆ, ਮਤਲਬ 30-30 ਇੱਦਾਂ ਹੋ ਗਏ ਆ, ਕਿੰਨੇ ਜਣੇ ਮੈਂ ਦੇਖੇ, ਠੀਕ ਆ, ਜਿਨ੍ਹਾਂ 'ਚ ਦਿਮਾਗ ਨਹੀਂ ਹੁੰਦਾ, ਮੈਚਿਓਰਟੀ ਲੈਵਲ ਬਹੁਤ ਘੱਟ ਹੁੰਦਾ, ਠੀਕ ਆ, ਅਤੇ ਕਈ ਕਈ ਹੁੰਦੇ, ਠੀਕ ਆ, ਮਤਲਬ ਜਿਹੜੇ ਹੁੰਦੇ ਏਜ ਗਰੁੱਪ 'ਚ ਟੀਨੇਜ 'ਚ ਹੀ ਹੋ ਜਾਂਦੇ ਆ ਮੈਚਿਓਰ, ਠੀਕ ਆ, 22-22-25 ਥੱਲੇ ਮਚਿਓਰ ਹੁੰਦੇ ਕਾਫੀ ਜ਼ਿਆਦਾ, ਠੀਕ ਆ, ਸੱਟਾਂ ਖਾਣ ਤੋਂ ਪਤਾ ਲੱਗਦਾ ਕਿ ਬੰਦਾ ਸੱਟਾਂ ਤੋਂ ਹੀ ਮਚਿਓਰ ਹੁੰਦਾ, ਜਦੋਂ ਸੱਟਾਂ ਲੱਗਦੀਆਂ ਨਾ ਪਤਾ ਲੱਗਦਾ ਹੁੰਦਾ ਇਹ, ਉਹਦੇ ਨਾਲ ਮਚਿਓਰ ਹੁੰਦਾ, ਕਿ ਇਹ ਨਹੀਂ ਕਿ ਉਮਰ ਵੱਧਦੀ ਪਈ ਆ, ਆਪਾਂ ਕੋਈ ਫੇਸ ਨਹੀਂ ਕਰ ਰਹੇ ਉਹਦੇ ਨਾਲ, ਆਪਾਂ ਮਚਿਓਰ ਨਹੀਂ ਬਣਦੇ ਕਦੀ ਵੀ। ਵਾਰ ਜ਼ਿੰਦਗੀ 'ਚ ਅੱਗੇ ਚਲੀ ਗਈ, ਕਿੰਨੇ ਚੇਂਜ ਕਰਨੇ ਤੂੰ ਰੂਪ, ਹੁਣ ਮੇਰੀ ਅੱਖਾਂ ਨਮ ਪਰ ਤੂੰ ਚਾਹੀਦੀ ਨਹੀਂ, ਅੱਕ ਗਿਆ ਸੁਣ ਸੁਣ ਕੇ ਸਫਾਈ ਤੇਰੀ, ਵੀ ਨੈਵਰ ਗੋਨਾ ਵਰਕ ਆਊਟ, ਆਪਾਂ ਅੱਡ ਦੋਨੋਂ ਬਹੁਤ ਨੌਨਸੈਂਸ, ਸਭ ਤੇਰੀ ਗੱਲਾਂ ਦਾ ਨਾ ਕੋਈ ਤੁੱਕ, ਪੈਸਾ ਰੱਖਿਆ ਤੂੰ ਮੁੱਖ ਨਿਕਲੀ ਤੂੰ ਗੋਲ ਡਿਗਾ, ਗੱਲਾਂ ਸੁਣ ਮੇਰੀਆਂ ਨੂੰ ਕਿਤੇ ਹੋਈ ਨਾ, ਇਹ ਚੀਜ਼ ਸੁਣੋ ਯਾਰ ਆ ਦੇਖ, ਸਭ ਤੇਰੀ ਗੱਲਾਂ ਦਾ ਨਾ ਕੋਈ ਤੁੱਕ, ਪੈਸਾ ਰੱਖਿਆ ਤੂੰ ਮੁੱਖ ਨਿਕਲੀ ਤੂੰ ਗੋਲ ਡਿਗਾ, ਗੱਲਾਂ ਸੁਣ ਮੇਰੀਆਂ ਨੂੰ ਕਿਤੇ ਹੋਈ ਨਾ, ਤੂੰ ਟ੍ਰਿਗਰ ਹਾਰਟ ਤੇਰਾ ਬਿਗਰ ਵਿੱਚ ਰੱਖੀ ਬੈਠੀ 5-7, ਖੋਏ ਤੇਰੀ ਯਾਦਾਂ ਵਿੱਚ ਅਸੀਂ ਰੋਏ ਬਹੁਤ, ਨਾ ਹੀ ਰਾਤਾਂ ਨੂੰ ਸੋਏ ਨਾ ਹੀ ਆਵੇ ਮੌਤ, ਨਾ ਹੋਵੇ ਵਿਸ਼ਵਾਸ ਕਿ ਤੂੰ ਗਈ ਛੋੜ, ਪਰ ਮੁੜ ਕੇ ਦੁਬਾਰਾ ਹੁਣ ਆਈ ਨਾ ਤੂੰ ਲੌਟ, ਏ ਏ ਦਿਲ ਵਿੱਚੋਂ ਪਿਆਰ ਸਾਰਾ ਕੱਢ ਕੇ ਤੂੰ ਲੈ ਗਈ, ਬਣ ਗਿਆ ਕੋਲਡ ਹਾਰਟਡ, ਹੁਣ ਮੈਂ ਵੀ ਇਸ਼ਕ ਨਹੀਂ ਮੇਰੇ ਨਾਲ, ਜਲਦੀ ਜਲਦੀ ਕਹਿ ਗਈ ਹਾਰਟ ਬ੍ਰੇਕ ਸੀਜ਼ਨ, ਬੀਤ ਜਾਣਾ ਏ ਵੀ, ਦਿਲ ਵਿੱਚੋਂ ਪਿਆਰ ਸਾਰਾ ਕੱਢ ਕੇ ਤੂੰ ਲੈ ਗਈ, ਬਣ ਗਿਆ ਕੋਲਡ ਹਾਰਟਡ, ਹੁਣ ਮੈਂ ਵੀ ਇਸ਼ਕ ਨਹੀਂ ਮੇਰੇ ਨਾਲ, ਜਲਦੀ ਜਲਦੀ ਕਹਿ ਗਈ ਹਾਰਟ ਬ੍ਰੇਕ ਸੀਜ਼ਨ, ਬੀਤ ਜਾਣਾ ਏ ਵੀ, ਹਾਰਟ ਬ੍ਰੇਕ ਸੀਜ਼ਨ, ਬੀਤ ਜਾਣਾ ਏ ਵੀ, ਆਮ ਡਨ ਕਹਿੰਦਾ ਮੈਂ ਬਸ ਛੱਡ ਹੁਣ, ਆਈ ਐਮ ਡਨ, ਠੀਕ ਆ, ਮੈਂ ਡਨ ਐਟ, ਬਸ ਹੁਣ ਖਤਮ, ਤੇਰੇ ਲਈ ਫੀਲਿੰਗ ਜੋ ਵੀ ਸੀਗੀਆਂ ਖਤਮ ਆ, ਜਾਓ ਯਾਰ ਚੈੱਕ ਕਰੋ ਜੇ ਬਾਕੀ ਤੁਸੀਂ ਮਤਲਬ ਉਹ ਐਟੀਟਿਊਡ ਵਾਲੇ ਫੇਸ 'ਤੇ ਜਾਣਾ ਚਾਹੁੰਦੇ, ਠੀਕ ਹੈ, ਐਟੀਟਿਊਡ ਮਤਲਬ ਇਹ ਇਹ ਪੋਜ਼ਿਟਿਵ ਐਟੀਟਿਊਡ ਆ ਬਰੋ, ਠੀਕ ਆ, ਛੱਡੋ ਪਰਾ, ਕੋਈ ਚੱਕਰ ਨਹੀਂ, ਜੋ ਹੋ ਗਿਆ ਛੱਡੋ, ਜੋ ਵੀ ਹੋਇਆ, ਠੀਕ ਆ, ਬਸ ਹੁਣ ਅੱਗੇ ਵਧੋ ਅਤੇ ਧਿਆਨ ਦਿਵੋ ਆਪਣੇ ਉੱਤੇ, ਮੈਂ ਇਹ ਚੀਜ਼ਾਂ 'ਚੋਂ ਬਾਹਰ ਆ ਗਿਆ, ਠੀਕ ਆ, ਇਹ ਉਹ ਗਾਣਾ ਆ, ਠੀਕ ਹੈ, ਵਧੀਆ ਯਾਰ, ਗੁੱਡ ਗੀਤ ਆ, ਅਤੇ ਮੋਟੀਵੇਸ਼ਨ ਵੀ ਮਿਲਦੀ ਚੀਜ਼ਾਂ ਸੁਣ ਕੇ ਵਿੱਚ ਵਿੱਚ, ਠੀਕ ਆ, ਅਤੇ ਮਜ਼ਾ ਆਉਂਦਾ ਇੱਕ ਐਟੀਟਿਊਡ, ਠੀਕ ਆ, ਅਗਰੈਸ਼ਨ ਟਾਈਪ ਵਾਈਬ ਦਿੱਤੀ ਪਈ ਆ, ਅਤੇ ਵਧੀਆ ਕੰਮ ਸੀਗਾ ਯਾਰ, ਵਧੀਆ ਕੰਮ, ਮਜ਼ਾ ਆਇਆ, ਠੀਕ ਹੈ, ਮੀਡੀ ਬੀਟਸ ਵਧੀਆ ਕੰਮ ਕੀਤਾ, ਅਤੇ ਜੋਸ਼ਨ ਭਾਈ ਅਤੇ ਫਲੋ
ਐਂਡ ਲਿਰਿਕਸ ਆਈ ਲਾਈਕ ਇਟ ਮੈਂ। ਠੀਕ ਹੈ, ਦੇਖੋ ਜਾ ਕੇ ਧਿਆਨ ਦਵੋ ਅਤੇ ਫੀਲ ਕਰੋਗੇ ਤੁਸੀਂ ਇੱਕ ਇੱਕ ਚੀਜ਼ ਨੂੰ, ਮਜ਼ਾ ਆਉਂਦਾ। ਅਤੇ ਰਿਐਲਿਟੀ ਬੇਸਡ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਸੀਗਾ, ਹਾਰਟ ਬ੍ਰੇਕ ਸੀਜ਼ਨ ਇਜ਼ ਔਨ ਰਿਐਲਿਟੀ ਬੇਸਡ ਇਵੈਂਟਸ। ਅਤੇ ਬਸ ਚੈੱਕ ਕਰੋ ਜਾ ਕੇ, ਪਿਆਰ ਦਵੋ। ਬਾਕੀ ਆਹੀ ਸੀਗਾ ਤੁਹਾਡੀ ਫੇਵਰੇਟ ਲਾਈਨ, ਕਮੈਂਟ ਡਾਊਨ। ਅਤੇ ਬਸ ਮਿਲਦੇ ਨੈਕਸਟ ਵੀਡੀਓ ਜੋ ਤੱਕ ਲਈ, ਬਾਏ ਬਾਏ, ਟੇਕ ਕੇਅਰ, ਥੈਂਕ ਯੂ ਵਾਚਿੰਗ।